ਜੀ ਇਹ ਹੈ ਉਹ ਨੀਂਹ ਪੱਥਰ ਜਿਹੜਾ ਅੱਜ ਰੱਖਿਆ ਗਿਆ ਇੱਥੇ, ਉਹ ਫਾਊਂਡੇਸ਼ਨ ਸਟੋਨ ਜਿਹੜਾ ਪਾਕ ਭਾਰਤ ਕੋਰੀਡੋਰ ਜਿਹੜਾ ਕਰਤਾਰਪੁਰ 'ਤੇ ਬਣਨਾ, ਦਰਬਾਰ ਸਾਹਿਬ 'ਤੇ ਬਣਨਾ, ਭਾਰਤੀ ਯਾਤਰੀਆਂ ਨੂੰ ਪਾਕਿਸਤਾਨ ਦੇ ਵਿੱਚ ਆ ਕੇ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਲਈ ਬਣਾਇਆ ਜਾ ਰਿਹਾ, ਉਸ ਕੋਰੀਡੋਰ ਲਈ ਜਿਹੜਾ ਸੰਘੇ ਬੁਨਿਆਦ ਰੱਖਿਆ ਗਿਆ ਇਹ ਉਹ ਆ। ਇਹ ਤੁਹਾਨੂੰ ਮੈਂ ਦਿਖਾਉਣਾ ਪੂਰਾ, ਇਹ ਉੱਤੇ ਹਕੂਮਤ ਪਾਕਿਸਤਾਨ ਦੀ, ਇਹਦੇ ਉੱਤੇ ਮੋਹਰ ਲੱਗੀ ਹੋਈ ਆ ਪੂਰਾ, ਜਿਹਦੇ ਉੱਤੇ ਇਮਾਨ ਇਤਿਹਾਦ ਨਜ਼ਮ ਨਾਲ ਚੰਦ ਤਾਰਾ ਬਣਿਆ ਹੋਇਆ। ਆਹ ਥੱਲੇ ਡਿਵੈਲਪਮੈਂਟ ਆਫ ਕਰਤਾਰਪੁਰ ਕੋਰੀਡੋਰ, ਆਹ ਥੱਲੇ ਦਰਬਾਰ ਸਾਹਿਬ ਦੀ ਤਸਵੀਰ ਆ, ਉਹਦੇ ਨਾਲ ਹੈ ਗਰਾਊਂਡ ਬ੍ਰੇਕਿੰਗ ਸੈਰੇਮਨੀ ਬਾਏ ਮਿਸਟਰ ਇਮਰਾਨ ਖਾਨ, ਆਨਰੇਬਲ ਪ੍ਰਾਈਮ ਮਿਨਿਸਟਰ ਇਸਲਾਮਿਕ ਰਿਪਬਲਿਕ ਆਫ ਪਾਕਿਸਤਾਨ, ਨਵੰਬਰ 2018। ਇਹ ਸੰਘੇ ਬੁਨਿਆਦ ਰੱਖ ਦਿੱਤਾ ਗਿਆ, ਇਹਦੇ ਆਸੇ ਪਾਸੇ ਆ ਦੇਖ ਸਕਦੇ ਹੋ ਤੁਸੀਂ, ਪੂਰਾ ਇਹਨੂੰ ਗੋਲਡਨ ਰੰਗ ਦਿੱਤਾ ਗਿਆ, ਸੁਨਹਿਰਾ ਰੰਗ ਦਿੱਤਾ ਗਿਆ, ਬਿਲਕੁਲ ਉਸੇ ਤਰ੍ਹਾਂ ਜਿੱਦਾਂ ਅਕਾਲ ਤਖਤ ਦੇ ਉੱਤੇ ਹਰਿਮੰਦਰ ਸਾਹਿਬ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਗੋਲਡਨ ਟੈਂਪਲ ਨੂੰ ਦਿੱਤਾ ਗਿਆ, ਉਹੀ ਰੰਗ ਦੇ ਕੇ ਇਹਨੂੰ ਬੜਾ ਖੂਬਸੂਰਤ ਤਰੀਕੇ ਨਾਲ ਰੱਖਿਆ ਗਿਆ। ਇਹ ਕੋਰੀਡੋਰ ਜਿਹੜਾ ਪਾਕਿਸਤਾਨ ਅਤੇ ਭਾਰਤ ਨੂੰ ਵੀ ਆਪਸ 'ਚ ਮਿਲਾਏਗਾ, ਦੋਵਾਂ ਦੇਸ਼ਾਂ ਦੇ ਪੰਜਾਬੀਆਂ ਨੂੰ ਵੀ ਆਪਸ 'ਚ ਮਿਲਾਉਣ ਦਾ ਸਬਬ ਬਣੇਗਾ। ਅਤੇ ਇਹਦੇ ਰਾਹੀਂ ਨਾ ਸਿਰਫ ਇਹ ਕਿ ਸਿੱਖ ਯਾਤਰੀ ਇੱਥੇ ਆਉਣਗੇ, ਆ ਕੇ ਉਹ ਇੱਥੇ ਆਪਣੇ ਦਰਸ਼ਨ ਕਰ ਸਕਣਗੇ ਦਰਬਾਰ ਸਾਹਿਬ ਦੇ, ਬਲਕਿ ਪਾਕਿਸਤਾਨ ਅਤੇ ਭਾਰਤ ਜਿਹੜੇ ਉਹ ਵੀ ਕਰੀਬ ਆਉਣਗੇ, ਅਤੇ ਨਾਲ ਨਾਲ ਜਿਹੜੇ ਪੰਜਾਬੀ ਆ ਦੋਵਾਂ ਦੇਸ਼ਾਂ ਦੇ ਜਿਹੜੇ ਵੰਡੇ ਹੋਏ ਸੀ, ਜਿਹੜੇ 70 ਸਾਲ ਤੋਂ ਦੁਆਵਾਂ ਕਰ ਰਹੇ ਸੀਗੇ, ਜਿਨ੍ਹਾਂ ਦੀ ਖਾਹਿਸ਼ ਸੀਗੀ, ਜਿਨ੍ਹਾਂ ਦਾ ਚਾਅ ਸੀ ਕਿ ਕਿਸੇ ਤਰ੍ਹਾਂ ਇਹ ਰਾਹ ਖੁੱਲ੍ਹੇ, ਇਹ ਰਾਹ ਸਿਰਫ ਇੱਕ ਰਾਹ ਹੀ ਨਹੀਂ, ਇਸ ਤੋਂ ਬਾਅਦ ਸਾਨੂੰ ਉਮੀਦ ਆ ਕਿ ਪੂਰੇ ਪੰਜਾਬ ਦੇ ਵਿੱਚ ਥਾਂ ਥਾਂ 'ਤੇ ਐਵੇਂ ਦੇ ਕੋਰੀਡੋਰ ਬਣਨਗੇ, ਰਾਹਦਾਰੀਆਂ ਬਣਨਗੀਆਂ, ਜਿੱਦਾਂ ਕਸ਼ਮੀਰ ਦੇ ਵਿੱਚ ਪੁਆਇੰਟ ਬਣਾਏ ਗਏ 5 ਪੁਆਇੰਟ ਤਜਾਰਤ ਲਈ ਅਤੇ ਮਿਲਣ ਲਈ, ਉਵੇਂ ਇੱਥੇ ਵੀ ਬਣਾਏ ਜਾਣਗੇ, ਅਤੇ ਦੋਵਾਂ ਦੇਸ਼ਾਂ ਦੇ ਜਿਹੜੇ ਸ਼ਹਿਰੀ ਆ, ਜਿਹੜੇ ਵਾਸੀ ਆ ਦੋਵਾਂ ਪੰਜਾਬਾਂ ਦੇ, ਉਹ ਇੱਕ ਦੂਸਰੇ ਦੇ ਨਾਲ ਮਿਲ ਸਕਣਗੇ। ਜੀ ਦੋਸਤੋ, ਅਸੀਂ ਇਹ ਗੱਲ ਤੁਹਾਡੇ ਨਾਲ ਉਸ ਵੇਲੇ ਕਰ ਰਹੇ ਸੀ ਜਦੋਂ ਕਰਤਾਰਪੁਰ ਦਰਬਾਰ ਸਾਹਿਬ ਕੋਰੀਡੋਰ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਸੀ, ਅਤੇ ਹੁਣ ਇੱਥੇ ਕੀ ਸੂਰਤ ਹਾਲ ਹੈ ਅਸੀਂ ਤੁਹਾਨੂੰ ਇਹ ਦੱਸਣ ਲੱਗੇ ਹਾਂ। ਸਦੀਆਂ ਦੀਆਂ ਦੁਸ਼ਮਣੀਆਂ ਹਮੇਸ਼ ਤੋਂ ਸਦੀਆਂ ਦੇ ਦੁੱਖ ਦਿੰਦੀਆਂ ਨੇ, ਜਿਨ੍ਹਾਂ ਵਿੱਚ ਸੁੱਖ ਨਾਮ ਦੀ ਕੋਈ ਸ਼ੈ ਨਹੀਂ ਹੁੰਦੀ, ਪਰ ਪਿਆਰ ਦੀ ਇੱਕ ਜੱਫੀ, ਪ੍ਰੀਤ ਦਾ ਇੱਕ ਲੰਮਾ ਕੀ ਕੁਝ ਦੇ ਸਕਦਾ ਹੈ, ਇਹ ਕਰਤਾਰਪੁਰ ਲਾਂਘੇ ਦੀ ਸੂਰਤ ਵਿੱਚ ਸਭ ਦੇ ਸਾਹਮਣੇ ਹੈ। ਉਹ ਜੱਫੀ ਜਿਹੜੀ ਇਮਰਾਨ ਖਾਨ ਦੇ ਹਲਫ ਚੁੱਕਣ ਦੇ ਟਾਈਮ ਨਵਜੋਤ ਸਿੰਘ ਸਿੱਧੂ ਅਤੇ ਜਨਰਲ ਬਾਜਵਾ ਦੇ ਵਿਚਕਾਰ ਪਈ। ਉਸ ਵੇਲੇ ਇੰਟਰਨੈਸ਼ਨਲ, ਪਾਕਿਸਤਾਨੀ ਅਤੇ ਭਾਰਤੀ ਮੀਡੀਆ ਇਸ ਨੂੰ ਵੱਖੋ ਵੱਖ ਅੰਦਾਜ਼ ਵਿੱਚ ਦੇਖ ਰਿਹਾ ਸੀ। ਕੋਈ ਇਸ ਨੂੰ ਸਿਆਸੀ ਚਾਲ ਕਰਾਰ ਦੇ ਰਿਹਾ ਸੀ ਅਤੇ ਕੋਈ ਫੌਜੀ ਚਲਾਕੀ, ਪਰ ਇਹ ਚਾਲ ਨਹੀਂ ਸੀ, ਇਹ ਪਿਆਰ ਅਤੇ ਅਕੀਦਤਾਂ ਦੀ ਜ਼ਮੀਨ 'ਤੇ ਪੁੰਗਰਿਆ ਹੋਇਆ ਉਹ ਸੱਚ ਸੀ, ਜਿਹਦੇ ਵਿੱਚ ਕੋਈ ਖੋਟ ਚਾਹ ਕੇ ਵੀ ਸ਼ਾਮਿਲ ਨਹੀਂ ਕਰ ਸਕਿਆ। ਭਾਰਤੀ ਸਰਕਾਰ ਨੇ ਜਦੋਂ ਇਹ ਵੇਖਿਆ ਕਿ ਪਾਕਿਸਤਾਨ ਪੂਰੇ ਦਿਲ ਨਾਲ ਇਹ ਕੋਰੀਡੋਰ ਖੋਲ੍ਹਣਾ ਚਾਹੁੰਦਾ ਹੈ, ਅਤੇ ਉਹਨਾਂ ਨੇ ਵੀ ਮਜਬੂਰਨ ਕਹਿ ਲਓ ਜਾਂ ਪਿਆਰ ਨਾਲ ਕਹਿ ਲਓ, ਇਹ ਖੋਲ੍ਹਣ ਦਾ ਫੈਸਲਾ ਕੀਤਾ। ਉਹ ਲਾਂਘਾ ਜਿਹੜਾ ਕਿਹਾ ਜਾ ਰਿਹਾ ਸੀ ਕਿ ਬਾਬਾ ਗੁਰੂ ਨਾਨਕ ਦੇ 550ਵੇਂ ਜਨਮ ਦਿਹਾੜ 'ਤੇ ਖੋਲ੍ਹਿਆ ਜਾਏਗਾ, ਅੱਜ ਪਾਕਿਸਤਾਨ ਸਰਕਾਰ ਨੇ ਉਸ ਦਾ 70% ਕੰਮ ਪੂਰਾ ਕਰ ਦਿੱਤਾ ਹੈ।
ਸੱਚ ਹੀ ਕਹਿ ਗਏ ਨੇ, ਬੰਦਾ ਚਾਹੇ ਤਾਂ ਕੀ ਨਹੀਂ ਕਰ ਸਕਦਾ, ਬੰਦਾ ਚਾਹੇ ਤਾਂ ਕੀ ਨਹੀਂ ਕਰ ਸਕਦਾ। ਮੰਨਿਆ ਵਕਤ ਵੀ ਤੰਗ ਤੋਂ ਤੰਗ ਆਉਂਦਾ, ਰਾਂਝਾ ਤਖ਼ਤ ਹਜ਼ਾਰਿਓਂ ਤੁਰੇ ਤਾਂ ਸਹੀ, ਪੈਰਾਂ ਹੇਠ ਸਿਆਲਾਂ ਦਾ ਝੰਗ ਆਉਂਦਾ। ਖਾਤਰ ਆਪਣੇ ਸਿੱਖ ਭੈਣ ਭਰਾਵਾਂ ਦੀ ਅਕੀਦਤਾਂ ਲਈ ਜੋ ਸੋਚਿਆ ਉਹ ਅੱਜ ਪੂਰਾ ਹੋਣ ਚੱਲਿਆ ਏ। ਜਿਸ ਦੀ ਖਾਹਿਸ਼ ਸਾਡੇ ਦੋਵਾਂ ਪਾਸੇ ਦੇ ਸਿੱਖ ਭੈਣ ਭਰਾਵਾਂ ਨੂੰ ਤਾਂ ਹੈ ਹੀ, ਸਗੋਂ ਦੁਨੀਆ ਦੇ ਪੰਜਾਬੀਆਂ ਅਤੇ ਸਭ ਅਮਨ ਪਸੰਦਾਂ ਨੂੰ ਵੀ ਏ। ਕਿਉਂ ਜੇ ਇਸ ਕੋਰੀਡੋਰ ਦੇ ਖੁੱਲ੍ਹਣ ਨਾਲ ਅਮਨ ਦੇ ਕਈ ਰਸਤੇ ਵੀ ਖੁੱਲ੍ਹਣਗੇ। ਲੋੜ ਇਸ ਗੱਲ ਦੀ ਏ ਕਿ ਦੋਨੇ ਮੁਲਕ ਇਸ ਤਰ੍ਹਾਂ ਦੇ ਕੁਝ ਹੋਰ ਕੰਮ ਕਰਕੇ ਨਫ਼ਰਤਾਂ ਦੀਆਂ ਉਹ ਕੰਧਾਂ ਢਾਵਣ ਜਿਨ੍ਹਾਂ ਨੂੰ ਅਸੀਂ 70 ਸਾਲ ਉਸਾਰਿਆ ਹੈ।